हेल्थ प्लस प्रोग्राम तोड़ा सब का स्वागत है। अज असी तुहानू लेके चल रहे हैं जिंदल नर्सिंग एंड मैटरनिटी होम जो कि चक्की वाली गली मोगा विखे स्थित है। साई टीम ने डॉक्टर शक्ति जिंदल और डॉक्टर अनीता जिंदल जी ने गलबात की जो कि BAMS ने और बहुत ही वधिया तरीके अपने सेवावां दे रहे हैं। जिंदल क्लीनिक वालों स्टेडियम रोड नेड़े गिल पैलेस नीयर जिम मोगा विखे भी अपनी सेवावां दित्तियां जा रही ने। डॉक्टर शक्ति जिंदल जी जो कि पेट और कमर दर्द के रोगों के माहिर ने और डॉक्टर अनीता जिंदल जी जो कि औरतों और बच्चों के रोगों के माहिर ने दूरों दूरों मरीज इतने पहुँचते हैं तो अपना इलाज करवाते हैं। आओ लैके चलते थानू जिंदल नर्सिंग एंड मैटरनिटी होम मोगा। दर्शको पंजाब प्लस चैनल पर तुहाडा स्वागत है। अज असीं तुहानू मिलाउण जा रहे हैं डॉक्टर शक्ति जिंदल जी के नाल, एक ऐसा नाम जिन्हां ने पिछले लंबे समय तो सेवावां दित्तियां मोगा विखे अपनियां। डॉक्टर साहब तुहाडा स्वागत है साडे स्पैशल शो च। वेलकम सर। डॉक्टर साहब, समां जदों बहुत ही घट डॉक्टर्स मोगा च हुंदे सीगे उस टाइम के उत्ते तुसीं अपनी प्रैक्टिस शुरू की और सारी जिंदगी लोगों की सेवा की, कहना चाहोगे? ये है कि डॉक्टर का पहला धर्म ही है कि मानवता की सेवा करना, इस करके इस चीज़ को ही मुख रखते हुए जी है प्रैक्टिस शुरू की सी कि मेन काम जो है मानवता की सेवा है, तो वह मैं पहले भी करता रहा है तो अज के दिन भी मैं करता पाया है। बस आप गल कर लिए एज ए BAMS तुसीं अपना कैरियर शुरू किया और अज सैकड़े की गिनती दे चो पेशेंट जिहड़े क्रोनिक बीमारियों तो ग्रस्त सीगे उन्होंने भी एक नवी जिंदगी दी, की कहना चाहोगे? ये कि अजकल खान पान इदा हो गया है कि क्रोनिक बीमारियां बहुत ज़्यादा वधदियां जा रही है, जिमें कि शूगर ब्लड प्रैशर। यह है कि इन बीमारियों तो डरना नहीं चाहिए है, थायरॉयड की बीमारी है, शूगर है, ब्लड प्रैशर है, इन्हों तो डरना नहीं चाहिए, जबकि इन्हों का डर के मुकाबला करना चाहिए है। होंदिया हारमोनल बीमारियां साढ़े खान पान रिलेटिड है, जिदा असी अपना खान पान ठीक कर लेने है, अपना लाइफ स्टाइल ठीक कर लेने है, उवें दवाई बिना दवाई तो भी यह बीमारी जड़ियाँ है कवर हो जाती है। और असी कई बार पेशेंट की काउंसलिंग के नाल ही मेडिसन विदाउट मेडिसन ही जड़ियाँ है ये पेशेंट दी बीमारियां सी मैं ठीक कर दिना है। दस तुसी बहुत सारे प्री डायबिटिक पेशेंट्स नू जिहड़ा हैगा वो बिना दवाई दे उत्तों रख्या और उन्होंने जिदा तुसी काउंसल कह रहे हो काउंसलिंग डाइटिंग करवा के डाइट दे चार्ट दे दे के, की कहना चाहोगे कि काउंसलिंग दा एक बहुत वड्डा रोल है मेडिकल साइंस च? ये है कि कई बार जी डायबिटीज़ वगैरह जी बीमारी हैगी है जी हारमोनल रिलेटिड बीमारी हैगी है, वो कई बार देखा है कि पेशेंट नू स्ट्रैस दे नाल ज़्यादा होंदी हैगी है, क्योंकि वह होर वैसे कोई वो एटियोलॉजी नहीं होंदी हैगी, लेकिन वह स्ट्रैस ही इन्ना होंदा है, फैमिली स्ट्रैस है, बिजनेस स्ट्रैस है, उस करके कई बार उन्हें काउंसलिंग के नाल जिहड़ा हैगा उन्हें ठीक किया जा सकता है। जो उन्होंने दसी दा भी तू अपना लाइफ स्टाइल चेंज कर ला, दिमाग ते स्ट्रैस ना रख, वो ऐटोमैटिकली जी बॉडी के इंसुलिन बननी बंद हुई होंगी हैगी ऐटोमैटिकली वर्क कर लग जाती हैगी है, तो पेशेंट की जी डायबिटीज प्रॉब्लम हैगी ठीक हो जाती है। डॉक्टर साहब, न्यू नॉन न्यू टाउन दे विच तुहाडा क्लीनिक जिहड़ा हैगा उहदा किस नाम नाल हैगा और किन्नी देर तो तुसीं उत्थे सेवा च है? मेरा तो उत्थे जिंदल क्लीनिक दे नाते क्लीनिक हैगा स्टेडियम रोड दे उत्ते नीयर गिल पैलेस। मैं उत्थे पिछले 20 सालों तो उत्थे काम करदा आ रहा हैगा, फिर पहले इरेगुलर सी, हुण मैं उत्थे रैगुलर बैठदा हैगा, मतलब पार्ट टाइम बैठदा सी, हुण मैं फुल टाइम बैठदा हैगा उत्थे। ਦੱਸੋ, ਅੱਜ ਦਾ ਜਿਹੜਾ ਯੁੱਗ ਹੈਗਾ ਜਿੱਦਾਂ ਆਪਾਂ ਕਰੋਨਾ ਦੇ ਐਪੀਡੈਮਿਕ ਤੋਂ ਬਾਹਰ ਆਏ ਹਾਂ ਔਰ ਹੁਣ ਫਿਰ ਜਿਹੜੀ ਹੈਗੀ ਹੈ ਵੇਵ ਜਿਹੜੀ ਹੈ ਚੱਲਣ ਵਾਲੀ ਹੈ ਔਰ ਅਸੀਂ ਤੁਹਾਨੂੰ ਵੀ ਮਾਸਕ ਲਗਾ ਕੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ ਕਿ ਅੱਜ ਦੇ ਯੁੱਗ ਦੇ ਵਿੱਚ ਪ੍ਰੀਕੋਸ਼ਨਰੀ ਮੇਜਰ ਤੁਹਾਨੂੰ ਰੱਖਣੀਆਂ ਪੈਣੀਆਂ ਔਰ ਤੁਹਾਨੂੰ ਆਪਦੇ ਆਪ ਨੂੰ ਇੱਕ ਇਸ ਤਰੀਕੇ ਦੇ ਨਾਲ ਮਾਈਂਡ ਬਣਾਉਣਾ ਪੈਣਾ ਕਿ ਕਰੋਨਾ ਹੈਗਾ ਜਿੱਦਾਂ ਮਰਜ਼ੀ ਹੋਵੇ ਤੁਸੀਂ ਆਪਣੇ ਆਪ ਨੂੰ ਪਰਹੇਜ਼ ਕਰਨਾ, ਆਪਣੇ ਆਪ ਨੂੰ ਬਚਾਉਣਾ ਔਰ ਬਚਾਵ ਜੀ ਬਚਾਵ। ਦੇਖੋ, ਕਰੋਨਾ ਜਿਹੜਾ ਹੈਗਾ ਉਹ ਇੱਕ ਠੀਕ ਹੈ, ਇੱਕ ਵਾਇਰਸ ਬਿਮਾਰੀ ਹੈ, ਵਾਇਰਸ ਅੱਜ ਦਾ ਨਹੀਂ ਚੱਲਦਾ, ਵਾਇਰਸ ਸਦੀਆਂ ਸਦੀਆਂ ਤੋਂ ਚੱਲਦਾ ਹੁੰਦਾ। ਇਹਦੇ 'ਚ ਸਭ ਤੋਂ ਵੱਡੀ ਚੀਜ਼ ਪ੍ਰਕਾਸ਼ਨ ਹੀ ਹੁੰਦੀ ਹੈਗੀ ਹੈ, ਜਿੰਨਾ ਅਸੀਂ ਪ੍ਰਕਾਸ਼ਨ ਰੱਖਾਂਗੇ, ਜਿੰਨਾ ਅਸੀਂ ਡਿਸਟੈਂਸ ਬਣਾ ਕੇ ਰੱਖਾਂਗੇ, ਜਿੰਨਾ ਅਸੀਂ ਆਪਣਾ ਜਿਹੜਾ ਹੈਗਾ ਆਪਣੇ ਹੈਂਡ ਵਾਸ਼ ਬਾਰ ਬਾਰ ਧੋਂਦੇ ਰਹਾਂਗੇ, ਪੇਸ਼ੈਂਟ ਦੇ ਜ਼ਿਆਦਾ ਕੰਟੈਕਟ 'ਚ ਨਹੀਂ ਰਹਾਂਗੇ, ਗੈਦਰਿੰਗ 'ਚ ਜ਼ਿਆਦਾ ਨਹੀਂ ਰਹਾਂਗੇ, ਉਨੇ ਅਸੀਂ ਇਸ ਤੋਂ ਬਚੇ ਰਹਾਂਗੇ, ਕਿਉਂਕਿ ਇਹ ਕੋਮਨੀਕੇਬਲ ਬਿਮਾਰੀ ਹੈਗੀ ਹੈ, ਉਹ ਇਸ ਕਰਕੇ ਕੋਮਨੀਕੇਬਲ, ਜਿੰਨਾ ਅਸੀਂ ਕੰਟੈਕਟ 'ਚ ਕਿਸੇ ਦੇ ਰਹਾਂਗੇ, ਜ਼ਿਆਦਾ ਕੰਟੈਕਟ 'ਚ ਰਹਾਂਗੇ, ਉਨਾ ਹੀ ਫੈਲੇਗੀ। ਉਹਦਾ ਇੱਕੋ ਇੱਕ ਇਲਾਜ ਇਹੀ ਹੈ ਕਿ ਅਸੀਂ ਕੰਟੈਕਟ 'ਚ ਜ਼ਿਆਦਾ ਤੋਂ ਘੱਟ ਲੋਕਾਂ ਦੇ ਕੰਟੈਕਟ 'ਚ ਰਹੀਏ, ਜ਼ਿਆਦਾ ਗੈਦਰਿੰਗ 'ਚ ਨਾ ਰਹੀਏ, ਆਪਣੇ ਹੈਂਡ ਵਾਸ਼ ਕਰਦੇ ਰਹੀਏ, ਆਸ ਪਾਸ ਆਪਣੀ ਹਾਈਜੀਨ ਪ੍ਰੋਪਰ ਚੈਨਲ 'ਚ ਬਣਾ ਕੇ ਰੱਖੀਏ, ਉਸ ਤੋਂ ਇਲਾਵਾ ਇਹਦਾ ਕੋਈ ਬਚਾਅ ਨਹੀਂ ਹੈਗਾ। ਡਾਕਟਰ ਸਾਹਿਬ, ਕੀ ਫੈਸਿਲਿਟੀਜ਼ ਜਿਹੜੀਆਂ ਅਵੇਲੇਬਲ ਹੈਗੀਆਂ ਤੁਹਾਡੇ ਜਿੰਦਲ ਕਲੀਨਿਕ ਦੇ ਵਿੱਚ ਉੱਥੇ ਔਰ ਜਿੱਥੇ ਅੱਜ ਆਪਾਂ ਬੈਠੇ ਹੈਗੇ ਹਾਂ, ਦੋ ਕਲੀਨਿਕ ਨੇ, ਮੈਡਮ ਜਿਹੜੇ ਹੈਗੇ ਇੱਥੇ ਸੇਵਾਵਾਂ ਦੇ ਰਹੇ ਨੇ, ਕੀ ਫੈਸਿਲਿਟੀਆਂ ਤੁਹਾਡੇ ਕੋਲ ਉੱਥੇ ਅਵੇਲੇਬਲ ਨੇ ਜਿਹੜਾ ਸਟੇਡੀਅਮ ਰੋਡ ਦੇ ਉੱਪਰ ਤੁਹਾਡਾ ਕਲੀਨਿਕ ਹੈ ਜਿੰਦਲ? ਮੇਰੇ ਉੱਥੇ ਹੈ ਕਿ ਮੇਰਾ ਉੱਥੇ ਛੋਟਾ ਜਿਹਾ 5 ਬੈੱਡ ਦਾ ਹੋਸਪਿਟਲ ਹੈ, 5 ਬੈੱਡ ਦੇ ਵਿੱਚ ਪੇਸ਼ੈਂਟ ਦੀ ਇਨਡੋਰ ਫੈਸਿਲਿਟੀ ਵੀ ਹੈਗੀ ਹੈ, ਪੇਸ਼ੈਂਟ ਦੀ ਸਾਰੀ ਟੈਸਟਿੰਗ ਫੈਸਿਲਿਟੀ ਵੀ ਹੈਗੀ ਹੈ, ਪੇਸ਼ੈਂਟ ਨੂੰ 24 ਆਵਰ ਸਰਵਿਸ ਵੀ ਹੈਗੀ ਹੈ। ਔਰ ਜਿਸ ਤਰੀਕੇ ਦੇ ਨਾਲ
ਅੱਜ ਦਾ ਜਿਹੜਾ ਯੁੱਗ ਹੈਗਾ ਜਿਸ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਪੋਲਿਊਸ਼ਨ ਦੇ ਨਾਲ ਗ੍ਰਸਤ ਹੈਗੇ ਹਾਂ ਔਰ ਸਾਹ ਦੀਆਂ ਬਿਮਾਰੀਆਂ ਹੋ ਗਈਆਂ, ਬ੍ਰੋਂਕਾਈਟਿਸ ਹੋ ਗਿਆ, ਇਹ ਵੀ ਕਾਫੀ ਹੋ ਰਿਹਾ ਹੈਗਾ, ਈਵਨ ਬੱਚਿਆਂ ਨੂੰ ਵੀ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਕਿ ਜ਼ਿਆਦਾ ਤੋਂ ਜ਼ਿਆਦਾ ਪੋਲਿਊਸ਼ਨ ਤੋਂ ਬਚਣਾ ਚਾਹੀਦਾ ਹੈਗਾ, ਜਿਸ ਲਈ ਵੀ ਕੋਈ ਸਟੋਨ ਵਗੈਰਾ ਡਸਟ ਪੋਲਿਊਸ਼ਨ ਹੈ, ਫੋਮ ਪੋਲਿਊਸ਼ਨ ਹੈ, ਉਸ ਤੋਂ ਬਚ ਕੇ ਰਹਿਣਾ ਚਾਹੀਦਾ ਹੈਗਾ ਜਿੰਨਾ ਅਸੀਂ ਬਚਾਂਗੇ। ਇਹਦਾ ਇਹੀ ਹੈ ਕਿ ਜ਼ਿਆਦਾ ਮਾਸਕ ਲਗਾ ਕੇ ਰੱਖੀਏ, ਕੋਸ਼ਿਸ਼ ਕਰੀਏ ਕਿ ਘੱਟ ਤੋਂ ਘੱਟ ਅਸੀਂ ਪੋਲਿਊਸ਼ਨ ਫੈਲਾਈਏ। ਜਿੰਨਾ ਪੋਲਿਊਸ਼ਨ ਜ਼ਿਆਦਾ ਫੈਲਾਵਾਂਗੇ ਉਨੀਆਂ ਇਹ ਚੀਜ਼ਾਂ ਵੱਧਦੀਆਂ ਜਾਣਗੀਆਂ। ਪ੍ਰਕਾਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਜਿੰਨਾ ਅਸੀਂ ਪ੍ਰਕਾਸ਼ਨ ਜੇ ਨਾ ਰੱਖਾਂਗੇ ਫਿਰ ਜਿਹੜੀ ਹੈਗੀ ਹੈ ਐਸਥਮਾ, ਬ੍ਰੋਂਕਾਈਟਸ, ਇਹ ਪ੍ਰੋਬਲਮ ਜਿਹੜੀਆਂ ਹੈਗੀਆਂ ਇਹ ਡੇ ਬਾਈ ਡੇ ਵੱਧਦੀਆਂ ਰਹਿਣਗੀਆਂ। ਇਸ ਨੂੰ ਕਵਰ ਕਰਨ ਦਾ ਇੱਕੋ ਇੱਕ ਇਲਾਜ ਹੈ ਕਿ ਅਸੀਂ ਪ੍ਰੋਪਰ ਚੈਨਲ 'ਚ ਮਾਸਕ ਲਗਾ ਕੇ ਰੱਖੀਏ, ਆਪਣੇ ਖਾਣ ਪੀਣ ਦੇ ਉੱਤੇ ਧਿਆਨ ਦੇਈਏ। ਜ਼ਿਆਦਾ ਜਿਹੜੀ ਐਕਸੈਸ 'ਚ ਫੂਡ ਹੈਗਾ ਜਾਂ ਕੋਈ ਇਹੋ ਜਿਹਾ ਫੂਡ ਜਿਹੜਾ ਸਾਨੂੰ ਲੱਗਦਾ ਕਿ ਸਾਨੂੰ ਐਲਰਜੀਕਲ ਕੰਡੀਸ਼ਨ ਕ੍ਰੀਏਟ ਕਰਦਾ ਹੈਗਾ, ਉਸ ਤੋਂ ਸਾਨੂੰ ਹਮੇਸ਼ਾ ਬਚਣਾ ਚਾਹੀਦਾ। ਇਸ ਆਪਾਂ ਹਾਰਟ ਦੀ ਗੱਲ ਕਰ ਲਈਏ, ਤੁਹਾਡੇ ਕੋਲ ਬਹੁਤ ਜ਼ਿਆਦਾ ਤੁਸੀਂ ਜਿਹੜਾ ਹੈਗਾ ਜਿਹੜੇ ਵੀ ਪੇਸ਼ੈਂਟ ਆਉਂਦੇ ਨੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣਾ ਜਿਹੜਾ ਹੈਗਾ ਬਹੁਤ ਜ਼ਿਆਦਾ ਸੇਵਾ ਉੱਥੇ ਦੇ ਰਹੇ ਹੋ ਆਪਣੇ ਉਸ ਟਰਸ਼ੀ 'ਚ ਬੈਠ ਕੇ। ਕੀ ਕਹਿਣਾ ਚਾਹੋਗੇ ਕਿ ਜਿਹੜੇ ਵੀ ਬਲੱਡ ਪ੍ਰੈਸ਼ਰ ਵਾਲੇ ਪੇਸ਼ੈਂਟ ਹੈ ਜਿਹਨਾਂ ਨੂੰ ਲੱਗਦਾ ਕਿ ਐਂਗਜ਼ਾਇਟੀ ਹੈਗੀ ਆ ਔਰ ਲੱਗਦਾ ਕਿ ਸਿਮਟਮ ਜਿਹੜੇ ਥੋੜ੍ਹੇ ਜਿਹੇ ਹਾਰਟ ਅਟੈਕ ਦੇ ਹੈਗੇ ਆ, ਉਹਨਾਂ ਲੋਕਾਂ ਨੂੰ ਘਬਰਾਉਣਾ ਨਹੀਂ ਚਾਹੀਦਾ ਬਲਕਿ ਡਾਕਟਰ ਕੋਲ ਜਾ ਕੇ ਇੱਕ ਵਾਰੀ ਪ੍ਰਾਇਮਰੀ ਜਿਹੜੀ ਹੈਗੀ ਆ ਹੈਲਪ ਲੈਣੀ ਚਾਹੀਦੀ ਆ, ਉਸ ਤੋਂ ਬਾਅਦ ਕਿਸੇ ਵਧੀਆ ਡਾਕਟਰਸ ਕੋਲ ਜਾਣਾ ਚਾਹੀਦਾ। ਬਿਲਕੁਲ, ਬਲੱਡ ਪ੍ਰੈਸ਼ਰ ਕੋਈ ਹੋਊਗਾ ਬਿਮਾਰੀ ਨਹੀਂ ਹੈਗੀ, ਠੀਕ ਹੈ ਬਲੱਡ ਪ੍ਰੈਸ਼ਰ ਹੋ ਜਾਂਦਾ ਹੈਗਾ, ਖਾਣ ਪੀਣ ਦਾ ਹੋ ਜਾਂਦਾ ਵੀ, ਸਟ੍ਰੈਸ ਵੀ ਹੋ ਜਾਂਦਾ। ਮੈਂ ਹਰੇਕ ਪੇਸ਼ੈਂਟ ਨੂੰ ਇਹੀ ਕਹੂੰਗਾ ਕਿ ਉਹਨੂੰ ਬਲੱਡ ਪ੍ਰੈਸ਼ਰ ਤੋਂ ਘਬਰਾਉਣਾ ਨਹੀਂ ਚਾਹੀਦਾ ਹੈਗਾ। ਜੇ ਉਹਨੂੰ ਲੱਗਦਾ ਕਿ ਮੇਰਾ ਬਲੱਡ ਪ੍ਰੈਸ਼ਰ ਵਧਿਆ ਹੋਇਆ ਹੈਗਾ ਤਾਂ ਉਹਨੂੰ ਨੀਅਰ ਅਬਾਊਟ ਕਿਸੇ ਵੀ ਡਾਕਟਰ ਨਾਲ ਕੰਸਲਟਿੰਗ ਕਰਨੀ ਚਾਹੀਦੀ ਹੈਗੀ ਆ। ਆਪਣੇ ਖਾਣ ਵਾਲੇ ਫਾਸਟ ਫੂਡ ਹੈ ਜਿਹੜਾ ਫੈਟੀ ਡਾਈਟਸ ਹੈਗੀ ਆ ਉਹਨੂੰ ਅਵੋਇਡ ਕਰਨਾ ਚਾਹੀਦਾ ਹੈ, ਐਕਸੈਸ ਸਾਲਟ ਤੋਂ ਅਵੋਇਡ ਕਰਨਾ ਚਾਹੀਦਾ ਹੈਗਾ। ਬਾਕੀ ਆਪਣਾ ਬੋਡੀ ਸਟਰੈਸ ਹੈ, ਬੋਡੀ ਮੇਨਟੇਨੈਂਸ ਹੈ, ਯੋਗਾ ਹੈ, ਐਕਸਰਸਾਈਜ਼, ਉਹ ਪ੍ਰੋਪਰ ਚੈਨਲ 'ਚ ਕਰਦੇ ਰਹਿਣਾ ਚਾਹੀਦਾ। ਡਾਕਟਰ ਸਾਹਿਬ ਤੁਹਾਡੇ ਕੋਲ ਬੜੇ ਲੰਬੇ ਡਾਟੇ ਆ, ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਥੈਂਕ ਯੂ ਸਰ, ਥੈਂਕ ਯੂ ਜੀ। ਦਰਸ਼ਕੋ ਪੰਜਾਬ ਪਲੱਸ ਚੈਨਲ 'ਤੇ ਤੁਹਾਡਾ ਸਵਾਗਤ ਹੈ, ਜਿਸ ਤੁਹਾਨੂੰ ਮਿਲਾਉਣ ਜਾ ਰਹੇ ਡਾਕਟਰ ਨੀਤਾ ਜਿੰਦਲ ਜੀ ਦੇ ਨਾਲ, ਜੋ ਪਿਛਲੇ ਲੰਬੇ ਸਮੇਂ ਤੋਂ ਆਪਣੇ ਸੇਵਾਵਾਂ ਦੇ ਰਹੇ ਨੇ ਚੱਕੀ ਵਾਲੀ ਗਲੀ ਮੋਗਾ, ਜਿਹੜੀ ਕਿ ਮਸ਼ਹੂਰ ਹੈ ਔਰ ਇੱਥੇ 20 ਸਾਲ ਤੋਂ ਜ਼ਿਆਦਾ ਜਿਹੜੇ ਹੈਗੇ ਇਹਨਾਂ ਨੇ ਆਪਣੇ ਸਫ਼ਰ ਜਿਹੜਾ ਜ਼ਿੰਦਗੀ ਦਾ ਲੋਕਾਂ ਨੂੰ ਸਹੀ ਕਰਨ ਦੇ ਵਿੱਚ ਗੁਜ਼ਾਰਿਆ। ਡਾਕਟਰ ਸਾਹਿਬ ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ। ਧੰਨਵਾਦ। ਡਾਕਟਰ ਸਾਹਿਬ ਅੱਜ ਦਾ ਜਿਹੜਾ ਯੁੱਗ ਹੈ ਜਿਸ ਦੇ ਵਿੱਚ ਬੱਚੇ ਹੋਣਾ ਜਿਹੜਾ ਹੈਗਾ ਇੱਕ ਬਹੁਤ ਵੱਡਾ ਪੈਕੇਜ ਵਾਲੀ ਗੱਲ ਬਣ ਗਈ ਹੈਗੀ ਹੈ, ਜਦੋਂ ਕਿ ਪਹਿਲਾਂ ਜਿਹੜਾ ਜ਼ਮਾਨਾ ਸੀਗਾ ਲੋਕ ਜਾਂਦੇ ਜਾਂਦੇ ਬੱਚੇ ਜਨਮ ਦਿੰਦੇ ਸੀਗੇ। ਕੀ ਕਹਿਣਾ ਚਾਹੋਗੇ ਐਜ਼ ਅ ਗੈਨੀ ਡਾਕਟਰ? ਅੱਜ ਕੱਲ੍ਹ ਦਾ ਇੱਕ ਖਾਣ ਪਾਣ ਬਿਲਕੁਲ ਸਹੀ ਨਹੀਂ ਹੈ ਅਤੇ ਫਾਸਟ ਫੂਡ ਬਹੁਤ ਜ਼ਿਆਦਾ ਖਾ ਰਹੇ ਹੈ, ਲੋਕ ਸੈਰ ਨਹੀਂ ਕਰ ਰਹੇ ਅਤੇ ਪ੍ਰੋਪਰ ਨੀਂਦ ਨਹੀਂ ਲੈ ਰਹੇ, ਟੈਨਸ਼ਨ ਲੈ ਰਹੇ ਹੈ ਅਤੇ ਕਿਸੇ ਚੀਜ਼ ਵੱਲ ਵੀ ਆਪਣੀ ਬੋਡੀ ਵੱਲ ਧਿਆਨ ਨਹੀਂ ਦੇ ਰਹੇ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ ਕਿ ਕਿਵੇਂ ਅੱਜ ਜਿਹੜਾ ਹੈਗਾ ਇਹ ਇਨਫਰਟੈਲਿਟੀ ਦਾ ਰੇਟ ਵੀ ਵਧਿਆ ਪਿਆ ਔਰ ਲੋਕ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਇਸ ਚੀਜ਼ ਤੋਂ ਗ੍ਰਸਤ ਹੈਗੇ ਆ? ਹਾਂਜੀ, ਲਗਭਗ ਲੋਕ ਜ਼ਿਆਦਾਤਰ ਹੈਗੇ ਇਸ ਚੀਜ਼ ਤੋਂ ਗ੍ਰਸਤ ਹੈਗੇ ਆ, ਉਹ ਨਾ ਤਾਂ ਉਹ ਐਕਸਰਸਾਈਜ਼ ਕਰ ਰਹੇ ਆ, ਨਾ ਉਹ ਮੈਦਾ ਵਗੈਰਾ ਜ਼ਿਆਦਾ ਚੀਜ਼ ਜਿਵੇਂ ਬਰਗਰ ਪੀਜ਼ੇ ਵਗੈਰਾ ਜ਼ਿਆਦਾ ਖਾ ਰਹੇ, ਜਿਨ੍ਹਾਂ ਨਾਲ ਉਹਨਾਂ ਦੇ ਹਾਰਮੋਨ ਜਿਹੜੇ ਹੈਗੇ ਆ ਅਪਸੈਟ ਹੋ ਰਹੇ ਆ ਅਤੇ ਜੈਂਟਸ ਦੇ ਜਿਹੜੇ ਹੈਗੇ ਆ ਸਪਰਮ ਵੀ ਉਸ ਕਰਕੇ ਜਿਹੜੇ ਹੈਗੇ ਆ ਨਿਲ ਆ ਰਹੇ ਹੈਗੇ ਆ, ਘੱਟ ਆ ਰਹੇ ਹੈਗੇ ਆ ਅਤੇ ਇਸ ਕਰਕੇ ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਐਕਸਰਸਾਈਜ਼ ਬਿਲਕੁਲ ਨਹੀਂ ਕਰ ਰਹੇ ਹੈਗੇ ਅਤੇ ਇਸ ਕਰਕੇ ਉਹਨਾਂ ਦੇ ਵਿੱਚ ਇਸ ਚੀਜ਼ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਡਾਕਟਰ ਪੀ ਸੀ ਓ ਡੀ ਜਿਹੜਾ ਕਿ ਕਾਫੀ ਵੱਡਾ ਐਪੀਡੈਮਿਕ ਅੱਜ ਦੇ ਯੁੱਗ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਵੀ ਇੱਕ ਖਾਣ ਪੀਣ ਨਾਲ ਹੀ ਹੋ ਰਿਹਾ ਹੈ, ਕਿਉਂਕਿ ਇਹਦੇ ਵਿੱਚ ਹਾਰਮੋਨਸ ਹੈਗੇ, ਪੀਰੀਅਡਸ ਸਹੀ ਨਹੀਂ ਆ ਰਹੇ, ਜਦੋਂ ਪੀਰੀਅਡ ਸਹੀ ਨਹੀਂ ਆਉਣਗੇ ਤਾਂ ਜਿਹੜੀ ਹੈਗੀ ਪੀ ਸੀ ਓ ਡੀ ਪ੍ਰੋਬਲਮ ਹੋ ਜਾਂਦੀ ਹੈ, ਲੇਕਿਨ ਇਹ ਕੋਈ ਬਹੁਤ ਵੱਡੀ ਬਿਮਾਰੀ ਨਹੀਂ ਹੈਗੀ। ਜੇ ਅਸੀਂ ਪ੍ਰੋਪਰ ਐਕਸਰਸਾਈਜ਼ ਕਰਾਂਗੇ, ਪ੍ਰੋਪਰ ਪ੍ਰੀਕੋਸ਼ਨ ਲਵਾਂਗੇ ਖਾਣਾ ਖਾਣ ਦੀ ਅਤੇ ਡਾਇਟ ਪ੍ਰੋਪਰ ਲਵਾਂਗੇ, ਫਾਈਬਰਸ ਲਵਾਂਗੇ, ਐਕਸਰਸਾਈਜ਼ ਕਰਾਂਗੇ ਤਾਂ ਉਹਦੇ ਨਾਲ ਕਾਫੀ ਹੱਦ ਤੱਕ ਠੀਕ ਹੋ ਜਾਂਦੀ ਹੈ। ਉਦੋਂ ਬਾਅਦ ਸਾਨੂੰ ਆਯੁਰਵੈਦਿਕ ਵਿੱਚ ਇਹਦਾ ਟ੍ਰੀਟਮੈਂਟ ਹੈਗਾ। ਡਾਕਟਰ ਜਿੱਦਾਂ ਤੁਸੀਂ ਦੋਨੇ ਜੀ ਸੇਵਾ ਕਰ ਰਹੇ ਹੋ ਔਰ ਕਈ ਪੇਸ਼ੈਂਟਸ ਜਿਹੜੇ ਇਨਫਰਟੈਲਿਟੀ ਤੋਂ ਗ੍ਰਸਤ ਹੁੰਦੇ ਆ ਜਦੋਂ ਤੁਹਾਡੇ ਕੋਲ ਆਉਂਦੇ ਆ, ਉਹਨਾਂ ਨੂੰ ਲੱਗਦਾ ਹੁੰਦਾ ਕਿ ਆਯੁਰਵੇਦ ਦੇ ਵਿੱਚ ਹਰੇਕ ਚੀਜ਼ ਦਾ ਇਲਾਜ ਹੈਗਾ, ਜਦੋਂ ਤੁਹਾਡੇ ਕੋਲ ਆਉਂਦੇ ਆ ਤਾਂ ਤੁਸੀਂ ਦੋਨਿਆਂ ਨੇ ਕੌਂਸਲ ਕਰਦੇ ਹੋ, ਤੁਸੀਂ ਲੇਡੀਜ਼ ਦੀ ਕੌਂਸਲ ਕਰਦੇ ਹੋ ਔਰ ਡਾਕਟਰ ਸਾਹਿਬ ਜੈਂਟਸ ਦੀ ਕੌਂਸਲ ਕਰਦੇ ਆ, ਕਿਉਂਕਿ ਕਈ ਵਾਰੀ ਸਿੰਪਲ ਰੀਜ਼ਨਸ ਹੁੰਦੇ ਆ, ਕੋਈ ਥਾਇਰਾਇਡ ਦਾ ਹੋ ਗਿਆ, ਕੋਈ ਡੇਜ਼ ਦਾ ਨਹੀਂ ਪਤਾ ਹੁੰਦਾ ਲੋਕਾਂ ਨੂੰ। ਮਤਲਬ ਕੀ ਕਹਿਣਾ ਚਾਹੋਗੇ ਕਿ ਇਹ ਜਿਹੜੀ ਚੀਜ਼ ਹੈਗੀ ਹੈ ਇਹ ਕੌਂਸਲਿੰਗ ਦੇ ਨਾਲ ਜ਼ਿਆਦਾ ਜਿਹੜੀ ਹੈਗੀ ਆ, ਕਿਉਂਕਿ ਲੋਕ ਚਾਰ ਚਾਰ ਵਾਰੀ, ਕਿਉਂਕਿ ਅੱਜ ਕੱਲ੍ਹ ਦਾ ਨਈ ਪੀੜ੍ਹੀ ਆ ਜਿਹੜੀ ਉਹ ਤਾਂ ਗੂਗਲਾਂ ਨੂੰ ਦੇਖ ਕੇ ਕੋਈ IVF ਤੇ ਚਲੀ ਗਈ, ਕੋਈ ਹੋਰ ਕਰ ਲਿਆ, ਮਤਲਬ ਉਹਨਾਂ ਨੇ ਕੋਈ ਪਹਿਲਾਂ ਮਤਲਬ ਕੋਸ਼ਿਸ਼ ਨਹੀਂ ਕਰਨੀ ਗੀ ਔਰ ਉਦੋਂ ਬਾਅਦ ਥੱਕ ਥੱਕ ਕੇ ਜਦੋਂ ਤੁਹਾਡੇ ਕੋਲ ਆਉਂਦੇ ਆ ਵੀ ਚੱਲ BMS ਨੂੰ ਦਿਖਾ ਲਓ, ਉਹਨਾਂ ਕੋਲ ਜਾਇਓ, ਫਿਰ ਜਦੋਂ ਤੁਸੀਂ ਉਹਨਾਂ ਨੂੰ ਕੌਂਸਲ ਕਰਕੇ ਸਹੀ ਤਰ੍ਹਾਂ ਦੇ। ਇਹ ਕੋਈ ਪੱਕਾ ਇਲਾਜ ਨਹੀਂ ਹੈਗਾ ਵੀ IVF ਨਾਲ ਹੋ ਜਾਵੇ ਅਤੇ
ਦੱਸੋ ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਅੱਜ ਲੇਡੀਜ਼ ਨੂੰ ਐਂਡੋਮੋਟਾਸਿਸ ਦੀ ਜਿਹੜੀ ਪ੍ਰੋਬਲਮ ਆ ਉਹਦੇ ਨਾਲ ਗ੍ਰਸਤ ਹੈਗੀਆਂ ਲੇਡੀਜ਼, ਥਾਇਰਾਇਡ ਦੀ ਪ੍ਰੋਬਲਮ ਜਿੱਦਾਂ ਹੈਗੀ ਆ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਆ, ਅਣਚਾਹੇ ਵਾਲਸ ਔਰ ਮਤਲਬ ਹਰ ਡਿਪਰੈਸ਼ਨ ਆ ਜਿਹੜਾ ਹੈਗਾ ਉਹ ਲੇਡੀਜ਼ 'ਚ ਬੜਾ ਐਗਜਿਸਟ ਕਰਨ ਲੱਗ ਗਿਆ ਹੈਗਾ, ਕੀ ਕਹਿਣਾ ਚਾਹੋਗੇ? ਸਟ੍ਰੈਸ ਤਾਂ ਤੁਸੀਂ ਦੇਖੋ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਇੱਕ ਮੇਨ ਕਾਰਨ ਹੈ, ਬੱਚਿਆਂ ਨੂੰ ਸਟ੍ਰੈਸ ਹੈ, ਜੈਂਟਸ ਨੂੰ ਹੈ, ਲੇਡੀਜ਼ ਨੂੰ ਹੈ, ਕਿਸੇ ਨੂੰ ਪੈਸੇ ਦੀ ਹੈ, ਕਿਸੇ ਨੂੰ ਘਰ ਦੀ ਹੈ, ਕਿਸੇ ਨੂੰ ਹਰ ਇੱਕ ਚੀਜ਼ ਦੀ ਹੈ, ਇਹ ਜਿਹੜਾ ਸਟ੍ਰੈਸ ਹੈਗਾ ਇੱਕ ਨਾ ਬਹੁਤ ਜ਼ਿਆਦਾ ਇਫੈਕਟ ਕਰਦਾ ਹੈਗਾ। ਅਤੇ ਇਹਦੇ ਵਿੱਚ ਤੁਹਾਨੂੰ ਆਪਣੇ ਲਈ ਪ੍ਰੋਪਰ ਟਾਈਮ ਕੱਢਣਾ ਚਾਹੀਦਾ ਹੈਗਾ, ਪੂਰੀ ਵਾਕ ਕਰਨੀ ਚਾਹੀਦੀ ਹੈਗੀ ਹੈ, ਖਾਣੇ ਦਾ ਰੱਖਣਾ ਚਾਹੀਦਾ, ਪ੍ਰੋਪਰ ਆਯੁਰਵੈਦਿਕ ਟ੍ਰੀਟਮੈਂਟ ਲੈਣਾ ਚਾਹੀਦਾ ਹੈਗਾ। ਅਤੇ ਫਾਸਟ ਫੂਡ ਵਗੈਰਾ ਪੁਰਾਣੇ ਜ਼ਮਾਨੇ ਦੇ ਵਿੱਚ ਇੰਨੇ ਇੰਨੇ ਬੱਚੇ ਹੋ ਜਾਂਦੇ ਸੀਗੇ ਕਿਉਂਕਿ ਉਦੋਂ ਫਾਸਟ ਫੂਡ ਨਹੀਂ ਸੀਗਾ, ਅੱਜ ਕੱਲ੍ਹ ਫਾਸਟ ਫੂਡ ਹੈ, ਅੱਜ ਕੱਲ੍ਹ ਫਾਸਟ ਫੂਡ ਇੱਕ ਸਟੇਟਸ ਸਿੰਬਲ ਸਮਝਿਆ ਜਾਂਦਾ, ਜਦਕਿ ਇਹ ਸਟੇਟਸ ਸਿੰਬਲ ਨਹੀਂ ਹੋਣਾ ਚਾਹੀਦਾ, ਜੋ ਦੇਸੀ ਖਾਣੇ ਹੈਗੇ ਉਹੀ ਖਾਣਾ ਹੈ, ਜ਼ਿਆਦਾ ਬੈਟਰ ਹੈ। ਅੱਛਾ, ਬਵਾਸੀਰ ਦੇ ਤੁਸੀਂ ਸਪੈਸ਼ਲਿਸਟ ਹੋ ਔਰ ਬਵਾਸੀਰ ਜਿਹੜੀ ਇੱਕ ਨਾਮਰਾਦ ਬਿਮਾਰੀ ਹੈ ਜਿਹਨੂੰ ਲੇਡੀਜ਼ ਤਾਂ ਬਹੁਤ ਛਪਾਉਂਦੀਆਂ ਔਰ ਤੁਸੀਂ ਬੀਂਗ ਲੇਡੀ ਡਾਕਟਰ ਤੁਹਾਡੇ ਨਾਲ ਲੋਕ ਡਿਸਕਸ ਕਰ ਲੈਂਦੇ ਹੈਗੇ ਆ ਔਰ ਤੁਹਾਨੂੰ ਤੋਂ ਟ੍ਰੀਟਮੈਂਟ ਕਰਾਉਂਦੇ ਆ, ਬਵਾਸੀਰ ਦਾ ਤੁਹਾਡੇ ਕੋਲ ਬਹੁਤ ਵਧੀਆ ਇਲਾਜ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਦੇ ਵਿੱਚ ਕੀ ਹੈ ਜੀ, ਐਨਸ ਦੇ ਆਲੇ ਦੁਆਲੇ ਨਸਾਂ ਵੇਨਸ ਫੁੱਲ ਜਾਂਦੀਆਂ ਨੇਗੀਆਂ, ਜਦੋਂ ਵੇਨਸ ਫੁੱਲ ਜਾਂਦੀਆਂ ਕਈ ਵਾਰ ਉਹ ਜਦੋਂ ਕੋਨਸਟੀਪੇਸ਼ਨ ਹੁੰਦੀ ਆ ਤਾਂ ਉਹ ਫਟ ਜਾਂਦੀਆਂ ਨੇਗੀਆਂ ਅਤੇ ਫਿਰ ਬਲੀਡਿੰਗ ਹੋਣ ਲੱਗ ਜਾਂਦੀ ਹੈ। ਅਤੇ ਇੱਕ ਫੀਸ਼ਰ ਹੁੰਦਾ ਉਹਦੇ ਵਿੱਚ ਸਿਰਫ ਥੋੜ੍ਹਾ ਜਿਹਾ ਕੱਟ ਹੀ ਹੁੰਦਾ ਹੈਗਾ, ਉਹਦੇ ਵਿੱਚ ਇਰੀਟੇਸ਼ਨ ਜ਼ਿਆਦਾ ਹੁੰਦੀ ਹੈ, ਜਲਨ ਜ਼ਿਆਦਾ ਹੁੰਦੀ ਹੈ ਅਤੇ ਉਹ ਜ਼ਿਆਦਾ ਬੈਠਣ ਨਾਲ ਹੁੰਦੀ ਹੈ, ਜ਼ਿਆਦਾ ਸਪਾਈਸੀ ਖਾਣਾ ਖਾਣ ਨਾਲ ਹੁੰਦੀ ਹੈ। ਅਤੇ ਲੋਕਾਂ ਨੂੰ ਕਹਿਣਾ ਇਹ ਚੀਜ਼ ਲੋਕ ਜ਼ਿਆਦਾ ਛੁਪਾਉਂਦੇ ਹੈ ਕਿ ਨਾ ਦੱਸਿਆ ਜਾਵੇ, ਲੇਕਿਨ ਅਗਰ ਇਹ ਲੈਣ ਤਾਂ 3-4 ਮਹੀਨਿਆਂ ਦੇ ਵਿੱਚ ਟੋਟਲੀ ਕਵਰ ਹੋ ਜਾਂਦੀ ਹੈ। ਮੈਂ ਅੱਜ ਤੋਂ 25 ਸਾਲ ਤੋਂ ਟ੍ਰੀਟਮੈਂਟ ਕਰ ਰਹੀ ਹਾਂ ਅਤੇ ਜਿਹੜੇ ਮੇਰੇ ਕੋਲ ਅੱਜ ਤੋਂ 25 ਸਾਲ ਪਹਿਲਾਂ ਲੈ ਕੇ ਗਿਆ ਦਵਾਈ ਅੱਜ ਤੱਕ ਬਿਲਕੁਲ ਕਵਰ ਨਹੀਂ, ਉਹਨਾਂ ਨੂੰ ਦੂਰੀ ਵਾਰ ਪ੍ਰੋਬਲਮ ਨਹੀਂ ਆਈ। ਅੰਡਰਸਾਈ ਦੇ ਨਾਲ ਨਾਲ ਕਬਜ਼ ਦੀ ਆਪਾਂ ਗੱਲ ਕਰ ਲਈਏ, ਇਹਦੇ ਨਾਲ ਨਾਲ ਆਪਾਂ ਅਣਚਾਹੇ ਵਾਲ ਸਕਿਨ ਦੀ ਪ੍ਰੋਬਲਮਸ ਦੀ ਗੱਲ ਕਰ ਲਈਏ, ਤਾਂ ਆਯੁਰਵੈਦਿਕ ਦੇ ਵਿੱਚ ਤਾਂ ਤਕਰੀਬਨ ਹਰੇਕ ਤਰ੍ਹਾਂ ਦਾ ਇਲਾਜ ਜਿਹੜਾ ਹੈਗਾ ਉਹ ਸਕਿਨ ਦਾ ਹੈਗਾ ਜੀ। ਸਕਿਨ ਦੇਸੀ ਦਵਾਈਆਂ ਦੇ ਵਿੱਚ ਹੈਗੇ ਜਿਵੇਂ ਸਕਿਨ ਪ੍ਰੋਬਲਮ ਹੈਗੀ ਆ, ਕਲਰ ਚੇਂਜ ਹੋ ਜਾਂਦੇ ਆ ਤਾਂ ਈਚਿੰਗ ਹੁੰਦੀ ਹੈਗੀ ਹੈ ਅਤੇ ਦਾਗ ਧੱਬੇ ਹੋ ਜਾਂਦੇ ਆ, ਜਿਸ ਤਰ੍ਹਾਂ ਛਾਈਆਂ ਵਗੈਰਾ ਹੋ ਜਾਂਦੀਆਂ ਨੇਗੀਆਂ, ਉਹ ਦੇਸੀ ਦਵਾਈ ਮੈਂ ਖੁਦ ਬਣਾ ਕੇ ਦਿੰਦੀ ਹਾਂ, ਮੈਂ ਦੇਸੀ ਦਵਾਈਆਂ ਖੁਦ ਹੀ ਪ੍ਰਪੇਅਰ ਕਰਦੀ ਹਾਂ, ਉਹਨਾਂ ਦੇ ਨਾਲ ਲਮਸਮ ਕਵਰ ਹੋ ਜਾਂਦੀਆਂ ਨੇ। ਅੱਛਾ, ਜਿੱਦਾਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਆਯੁਸ਼ ਨੂੰ ਬਹੁਤ ਵੱਡਾ ਜਿਹੜਾ ਹੈਗਾ ਦੱਸਿਆ ਉਹਨਾਂ ਨੇ ਕਿ ਕਿੰਨਾ ਜ਼ਿਆਦਾ ਇਸ ਵਾਰ ਜਿਹੜਾ ਹੈਗਾ ਆਯੁਸ਼ ਦੇ ਨਾਲ ਲੋਕ ਜਿਹੜੇ ਹੈਗੇ ਆ ਜੁੜੇ ਨੇ, ਔਰ ਤੁਸੀਂ ਕੀ ਕਹਿਣਾ ਚਾਹੋਗੇ ਕਿ ਅੱਜ ਲੋਕਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਆਯੁਰਵੇਦ ਨੂੰ ਵੀ ਥੋੜ੍ਹਾ ਜਿਹਾ ਅਪਣਾਉਣ, ਕਿਉਂਕਿ ਆਯੁਰਵੇਦ ਦਾ ਸਾਈਡ ਇਫੈਕਟ ਨਹੀਂ ਹੈ ਔਰ ਉਹਦੇ ਨਾਲ ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲ ਰਹੀ ਹੈ? ਬਿਲਕੁਲ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗੀ, ਅੱਜ ਕੱਲ੍ਹ ਤਾਂ ਗੌਰਮੈਂਟ ਨੇ ਵੀ ਕਿਹਾ ਵੀ ਜੇ MBBS ਹੈ ਉਹਨਾਂ ਨੂੰ ਵੀ ਆਯੁਰਵੈਦਿਕ ਪੜ੍ਹਾਈ ਜਾਵੇ, ਲੇਕਿਨ ਸਾਡਾ ਕੀ ਹੈ ਆਯੁਰਵੈਦਿਕ ਬਹੁਤ ਅੱਛਾ ਗ੍ਰੰਥ ਹੈਗਾ, ਬਹੁਤ ਅੱਛਾ ਟ੍ਰੀਟਮੈਂਟ ਹੈ, ਲੇਕਿਨ ਕੀ ਹੈ ਪੁਰਾਣੇ ਜ਼ਮਾਨੇ ਵਿੱਚ ਜਿਹੜੇ ਸਾਡੇ ਗ੍ਰੰਥ ਹੈ ਉਹ ਸਾੜ ਦਿੱਤੇ ਗਏ ਅਤੇ ਐਲੋਪੈਥਿਕ ਤਾਂ ਹੁਣ ਸ਼ੁਰੂ ਹੋਇਆ, ਆਯੁਰਵੈਦਿਕ ਤਾਂ ਸਦੀਆਂ ਤੋਂ ਚੱਲਦਾ ਹੈ, ਕਿ ਇਹਦੇ ਵਿੱਚ ਕਿਹੜੀ ਸਰਜਰੀ ਨਹੀਂ ਹੋਈ ਆਯੁਰਵੈਦ ਦੇ ਵਿੱਚ? ਅਸਾਂ ਕੀ ਕਹਿਣਾ ਚਾਹੋਗੇ ਕਿ ਤੁਸੀਂ 24 ਆਵਰ ਸਰਵਿਸਿਸ ਜਿਹੜੀਆਂ ਇੱਥੇ ਦੇ ਰਹੇ ਹੋ, ਕੋਈ ਗਾਇਨੀ ਦਾ, ਕਿਉਂਕਿ ਦਰਦ ਵੀ ਗਾਇਨੀ ਦੇ ਰਾਤ ਨੂੰ ਹੁੰਦੇ ਆ, ਹਾਰਟ ਦੇ ਵੀ ਰਾਤ ਨੂੰ ਹੁੰਦੇ ਆ, ਕੋਈ ਪ੍ਰੋਬਲਮ ਆਉਣੀ ਆ ਬੰਦੇ ਨੂੰ ਤਕਰੀਬਨ? ਸਾਡੇ ਕੋਲ ਇੱਥੇ 24 ਘੰਟੇ ਸਰਵਿਸਿਸ ਹੈਗੇ ਆ ਅਤੇ ਸਾਡੀ ਗਲੀ ਨੂੰ ਵੀ ਪਤਾ ਹੈਗਾ, ਏਰੀਆ ਨੂੰ ਵੀ ਪਤਾ ਹੈਗਾ ਕਿ ਇਹ ਡਾਕਟਰ ਹੈਗੇ ਜਿਹੜੇ ਹਰ ਟਾਈਮ ਸਾਨੂੰ ਸਹੂਲਤਾਂ ਦੇ ਰਹੇ ਹੈ, ਹੋਰ ਕੋਈ ਡਾਕਟਰ ਦਰਵਾਜ਼ਾ ਰਾਤ ਨੂੰ ਖੁੱਲ੍ਹੇ ਨਾ ਖੁੱਲ੍ਹੇ ਅਸੀਂ ਜ਼ਰੂਰ ਖੋਲ੍ਹਦੇ ਹਾਂ। ਥੈਂਕ ਯੂ ਡਾਕਟਰ ਸਾਹਿਬ। ਓਕੇ, ਥੈਂਕ ਯੂ।